हाँ जी रविंदर जी, संधु साहब, वैसे असीं तां तुहाडे कर्जदार हां जी। हमेशा ही जदों कोई भी गल हुंदी है, हमेशा तुहाडे नाल लग के तुहानूं सुणीदा तां तुहानूं फॉलो करीदा। पर बेसिकली इह जिहड़ा कनक्लेव आ, जिहड़ा मतलब इहनूं तुसीं मतलब अद्धे पंजाबियां नूं तां गल समझ नहीं आउणी। मैं भी उहदा मतलब तर्जमा करके वेख्या वी इक सम्मेलन हुंदा, इहनूं पंजाबी च रख लैंदे तां चंगा हुंदा, ओके ज्यादा ओके लोकां नूं समझ आउणी सी। श्योर ਤੇ ਉਹ ਜ਼ਿਆਦਾ ਜਿਵੇਂ ਆਪਾਂ ਸ਼ੁਰੂ ਕੈਨੇਡਾ ਤੋਂ ਕੀਤਾ ਤਾਂ, ਪਰ ਜੇ ਇਹਨੂੰ ਚੰਗਾ ਜੇ ਆਪਾਂ ਆਪਣੇ ਆਪਣੇ ਸਿਟੀਆਂ ਤੋਂ ਸਿਟੀ ਬਾਈ ਸਿਟੀ ਉਹ ਵੀ ਤੋਂ ਵੀ ਕਰਾਂਗੇ ਸ਼ੁਰੂ ਜੀ, ਕਰਦੇ। ਉਹ ਵੀ ਕਰਾਂਗੇ। ਹਾਂ, ਤੁਹਾਡਾ ਬਹੁਤ ਵਧੀਆ ਉਪਰਾਲਾ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਇਹ ਗੱਲਾਂ ਸੁਣ ਕੇ, ਖਾਸ ਕਰਕੇ ਡਾਕਟਰ ਸੋਹੇਮਾਨ ਨੂੰ। ਜੀ ਤੇ ਉਹ ਬੰਦੇ ਨੇ ਤੇ ਆਪਦੀ ਮਤਲਬ ਇੰਨਾ ਵਧੀਆ ਤੁਸੀਂ ਸਪੀਕਰ ਚੁਣਿਆ, ਤੇ ਉਹਨੇ ਦੇਖੋ ਕਿੰਨਾ ਵਧੀਆ ਆਪਣਾ ਮਤਲਬ ਉਦੋਂ ਰੋਲ ਅਦਾ ਕੀਤਾ। ਤੇ ਸ਼ੋਰ ਬਾਕੀ ਫਾਈਨਲੀ ਮੈਂ ਜ਼ਿਆਦਾ ਟਾਈਮ ਤਾਂ ਤੁਹਾਡਾ ਅੱਜ ਨਹੀਂ ਲੈਣਾ, ਪਰ ਮੈਡਮ ਸੰਧੂ ਦਾ ਮੈਂ ਇਹ ਜਰੂਰ ਯਾਨੀ ਉਹਨਾਂ ਦਾ ਸ਼ੁਕਰੀਆ ਅਦਾ ਕਰੂੰ। ਤੇ ਮੈਨੂੰ ਉਹਨਾਂ ਦੀ ਚਿੜੀ ਦੀ ਚੁੰਝ ਵਾਲੀ ਗੱਲ ਬੜੀ ਵਧੀਆ ਲੱਗੀ ਠੀਕ ਹੈ ਕਿ ਛੋਟੀ, ਦੇਖੋ ਇਹ ਮੈਨੂੰ ਤਾਂ ਇੰਨਾ ਮੈਨੂੰ ਲੱਗਣਾ ਨਹੀਂ, ਮੈਨੂੰ ਲੱਗਦਾ ਨਹੀਂ ਵੀ ਇਹਦੇ ਚੋਂ ਆਪਾਂ ਨੂੰ ਬਹੁਤ ਕੁਝ ਪ੍ਰਾਪਤੀ ਹੋਣੀ ਹੈ, ਪਰ ਜਿਹੜੀ ਚਿੜੀ ਦੀ ਚੁੰਝ ਨਾਲ ਤੁਸੀਂ ਪਾਣੀ ਭਰਨ ਦੀ ਕੋਸ਼ਿਸ਼ ਕੀਤੀ ਹੈ, ਜੀ ਉਹ ਮੈਨੂੰ ਲੱਗਦਾ ਵੀ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਪਰ ਮੈਨੂੰ ਇਹ ਜ਼ਰੂਰ ਉਮੀਦ ਰਹੂਗੀ ਕਿ ਆਪਾਂ ਭਵਿੱਖ ਦੇ ਵਿੱਚ ਉੱਥੇ ਪੰਜਾਬ ਦੇ ਸ਼ਹਿਰਾਂ 'ਚ ਸ਼ੁਰੂ ਕਰੀਏ ਕਨਕਲੇਵ। ਉੱਥੋਂ ਦੇ ਜਿਹੜੇ ਬੁੱਧੀਜੀਵੀ ਹੈ, ਉੱਥੋਂ ਜਦੋਂ ਆਪਾਂ ਬੋਲਾਂਗੇ ਤੇ ਉਹ ਆਵਾਜ਼ ਜਿਹੜੀ ਸਰਕਾਰ ਦੇ ਬੋਲੇ ਕੰਨਾਂ ਤੱਕ ਗੂੰਜੂਗੀ। ਹੁਣ ਲੋਕਾਂ ਨੇ ਇਹ ਕਹਿਣਾ ਵੀ ਇੱਥੇ ਤਾਂ ਸਰਦਾਰਾਂ ਨੇ ਕੀਤੀ ਨੀ, ਉੱਥੇ ਜਾ ਕੇ ਸੱਤ ਸਮੁੰਦਰਾਂ ਤੋਂ ਪਾਰ ਇਹਨਾਂ ਨੇ ਉਹ ਮਤਲਬ ਗੱਲ ਨੀ ਬਣਨੀ। ਇਹ ਸ਼ੁਰੂ ਰੱਖਿਓ ਚੇਨ ਸੰਧੂ ਸਾਹਿਬ, ਇਹ ਜ਼ਰੂਰ ਇਹ ਆਪਾਂ ਟੁੱਟਣ ਨਹੀਂ ਦੇਣੀ। ਹਾਂ ਮਿਹਰਬਾਨੀ, ਸ਼ੁਰੂ ਰੱਖਾਂਗੇ ਜੀ, ਫਿਕਰ ਨਾ ਕਰੋ। ਥੈਂਕ ਯੂ, ਤੁਹਾਡੇ ਸਹਿਯੋਗ ਨਾਲ ਸ਼ੁਰੂ ਰੱਖਾਂਗੇ। ਮਿਹਰਬਾਨੀ।